ਆਜਾ ਪਰ ਨਾਨੀ ਦਾ ਨਵਾਂ ਘਰ ਬਣਾਉਣ ਲੱਗਿਆ। ਉਹ ਵਾਲਾ ਟੁੱਟ ਗਿਆ ਸੀ, ਉਹ ਵਾਲਾ ਅਸੀਂ ਤੋੜਤਾ। ਚੱਲ ਆਜੋ ਚਲ। ਲੋਰੇ ਨਾਲ ਚੱਲੇ ਅਸੀਂ। ਕੀ ਖਾਣ ਲੱਗ ਅੱਛਾ ਆ ਦੇਖੋ ਸੀਮੇ ਤੋਂ ਬਣਾਤਾ ਸੀ ਇੱਥੇ ਆ ਨਿਊ ਘਰ ਬਣ ਰਿਹਾ ਹੈ ਤੇ ਬੱਚੇ ਲੈ ਕੇ ਆ ਗਏ ਸੀ। ਅੱਜ ਕੀ ਕਰਦਾ? ਅੱਜ ਕੀ ਕਰਦੇ ਹੋ? ਮਮਾ ਹੀ ਕਰਦਾ ਦਾਦੂ ਸੀਮੇ ਤੋਂ ਬਣਾਉਂਦੇ ਆ। ਚੱਕ ਸਾਰੀਆਂ ਕਰਨੀਆਂ ਨੇ ਸਾਰੀਆਂ। ਆਜਾ ਆਜਾ ਪਾਪਾ ਅੱਛੀ ਘਰ ਬਣ ਪਰੇ ਹੋ ਜਾ ਪਰੇ ਹੋ ਜਾ ਪਰੇ ਪਰੇ। ਅੱਛੀ ਘਰ ਬਣ ਲੱਗੀਆਂ। ਤੂੰ ਤਾਂ ਹੌਲੀ ਹੌਲੀ ਸਿੱਖੀ। ਅਰੇ ਇਹ ਥੋੜਾ ਪੱਤਿਆ ਨਾ ਤਾਂ ਇਹ ਜੈਮੀ ਨੇ ਪੱਤਿਆ।
हेलो कहो हेलो हैंड हैंड भी कहो हैंड हेलो फ्रेंड्स हेलो फ्रेंड्स की मिक्स किया वीर प्रताप मिट्टी ते गोहा ते पानी ठीक आ जाओ थल्ले थल्ले आ जाओ थल्ले आओ ਉਹ ਦੇਖੇ ਮੈਨੂੰ ਦਵਾ ਮੈਂ ਇੱਥੇ ਜ਼ਰੂਰ